बस नैन्सी बॉस किਵੇਂ ਪੀਆ ਬੇਟਾ ਕਿਵੇਂ ਮਾਲਾ ਮੇਰਾ ਉਹ ਫੁੱਲ ਟੇਸਟੀ ਪੀਆ ਯਾਰ ਜੀ ਲੈ ਜਾਏ ਰਹਾ ਨਾ ਹਾਏ ਗਾਇਸ ਅੱਜ ਬੋਤਲ ਫਲਿਪ ਚੈਲੰਜ ਅੱਜ ਦੇਖੋ ਜੀ ਦੁਕਾਨੇ ਲਾ ਲਈ ਅਸੀਂ ਨੇ ਪੀਜੇ ਪੀਜੇ ਫੁੱਲ ਪਾਣੀ ਆ ਰਿਹਾ ਸਪੈਸੀ ਪੀਜੇ ਨੇ ਦੇਖੋ ਪੀਜੇ ਅੱਲਾਹ ਦੇਖੋ ਜੀ ਪੂਰੇ ਸਪੈਸੀ ਓਹੋ ਪਰ ਟਮਾਟਰ ਦੇਖ ਲਓ ਜਮੀ ਨਹੀਂ ਘਰੇ ਮਾਂ ਦੇ ਪੁੱਤ ਨੇ ਕਿਉਂਕਿ ਮਹਿੰਗੇ ਨੇ ਟਮਾਟਰ ਥੋੜੇ ਪੀਸੇ ਦਿਖਾਏ ਹੋਏ ਨੇ ਚਲੋ ਜੀ ਜਿਹੜਾ 2 ਫਲਿਪ ਮਾਰ ਗਿਆ ਉਹਨੂੰ ਇੱਕ ਸਲਾਈਸ ਖਾਣ ਨੂੰ ਮਿਲੂ ਵਾਹ ਚਲੋ ਜੀ ਪਹਿਲਾ ਵਾਰੀ ਨੈਂਸੀ ਨੂੰ ਦਿੰਨੇ ਆ ਚਲੋ ਜੀ ਸਟਾਰਟ 1 2 3 ਗੋ ਚੱਲ ਮੈਂ ਸੋਨੇ ਫਟਾਫਟ ਮਾਰੋ ਠੰਡੇ ਹੋ ਜਾਓਗੇ ਓ 1 ਚਾਚੀ ਨਾ ਲਓ ਜੀ ਬੀਬੀ ਦੀ ਵਾਰੀ ਓਏ ਗਿਰਗੀ ਬੀਬੀ ਤਾਂ ਭੋਗ ਲਗਾਣਾ ਜਾਦੂ ਮੰਤਰ ਕਲੇ ਚਲੋ ਜੀ ਜਾਦੂ ਮੰਤਰ ਕਲੇ ਕਰਨ ਤੱਕ ਨਾ ਜਲਦੀ। ਜਾਦੂ ਮੰਤਰ ਕਲੇ ਆ ਜੇ ਨਾ ਆ ਜਾਦੂ ਮੰਤਰ ਨਾ ਲਓ ਜੀ ਇਹ ਤਾਂ ਆਪਾਂ ਹੀ ਜਾਦੂ ਮੰਤਰ ਖਾਵਾਂਗੇ ਨਾ ਜਾਦੂ ਮੰਤਰ ਨਾ ਜਾਦੂ ਮੰਤਰ ਨਾ ਜਲਦੀ ਖਾਵਾਂਗੇ ਮੈਂ ਪੀਜ਼ਾ ਖਾਣਾ ਹੈ ਨਹੀਂ ਆਈ ਜਾਦੂ ਮੰਤਰ ਨਾ ਜਾਦੂ ਮੰਤਰ ਚਲੋ ਜਾਦੂ ਮੰਤਰ ਆਏ ਜਾਦੂ ਮੰਤਰ ਆਏ ਬੋਲੋ ਨਾ ਬਾਬਾ ਤਾਂ ਹੀ ਨਹੀਂ ਆ ਰਹੀ ਸਾਰਿਆਂ ਦੀ ਇੱਕ ਲੈ ਜਾਦੂ ਮੰਤਰ ਨਾ ਆਏ 2 मैंने बोला था मेरे मुंह का सारा कुछ आ जाता है ਲਓ ਇਹ ਤਾਂ ਲੈ ਗਈ ਜੀ ਵਾਹ ਓਏ ਆਏ बोतल पिज्जा खा गया ਇਹਦੇ ਅੰਦਰ ਸੁਸਰੀ ਪਹਿਲਾਂ ਖਾਊਗੀ ਤੂੰ ਬਾਅਦ ਚ ਖਾਂਦੀ ਰਹੀ ਉਹਦੇ ਦੀ ਯਾਰ ਕਿੱਥੇ ਆ ਚੜੀ ਹੋਈ ਹੈ ਹਾਂ सुरसुरी थी ਚਲੋ ਇਹਦਾ ਪਲੇਟ ਚ ਗਈ ਓ 1 नहीं ਓਏ चाची ਲੋਏ ਹਾਏ ਹਾਏ ਦੇਖੋ ਖਾ ਕੇ ਟੇਸਟੀ ਆ ਲੈ ਮੈਨੂੰ ਬਣਾਉਣਾ ਹੈ ਖਾ ਓਏ ਚੱਲ ਅਰੇ ਪੀਜ਼ਾ नहीं जादू मंतर कले का सामना ਮੈਸੀ ਰੋੜਾ ਨਾ ਬਾ ਮੇਰਾ ਤਾਂ ਹੀ नहीं आंदी यार हाँ जादू मंतर ना आए ਓਏ ਲੋ ਜੀ ਆ ਗਈ चलो मैं भी आ गई जादू मंतर खा लेना ठीक है ਓ ਨਹੀਂ ਨਜ਼ਰ ਲਗਾ ਦਿਓ बोलो कि मैं कहा कितनी जादू मंतर ना आए ਇੱਕ जादू मंतर ना आए ਆਏ ਕੀ ਹੋ ਗਿਆ ਓਏ आज की मम्मा मैं और चाची विनर ਚਲੋ ਜੀ ਇੱਕ आए ਦੋ ਹੀ ਨਹੀਂ ਆ ਰਹੀ हाँ ਆਪਣੀਆਂ मैं ਤਾਂ जल्दी आएगा ही ਓਏ ਆਪਣਾ ਦੋ ਹੀ ਨਹੀਂ ਆਈਆਂ ਹੁਣ ਤਾਂ दो वीडियोस में आप लूजर और देखना वीडियो में होंगे नहीं ਦੋ ਵੀਡੀਓ ਚ ਲੂਜ ਰਾਪਾ ਕਹਿੰਦੇ ਬਾਈ ਬੇਇੱਜ਼ਤੀ ਦਾ ਸਵਾਲ ਆ ओए होए ਮਾਲਕ ਦਾ ਬਹਿ ਗਿਆ ਆਪਣਾ ਲੈ ਕੇ ਓਏ, ਪੀਸ ਚਲੋ ਜੀ ਓਏ ਹੋਏ ਚਲੋ ਜੀ किसी को एक मॉडल का पैसा खाएंगे खुद खाएंगे वाओ ਵਾਓ ਵਾਓ दूसरी स्लाइस है इसकी पिज़्ज़ा दूसरी का है। नंबर पे चाची भी सेकंड नंबर पे ਓਏ ਹੋਏ ਕਿਹੜੀ ਕਾਜ ਇੱਕ ओहो नहीं ਦੋ ਜੈਸ ਵੱਡਾ ਜਿਹਾ ਲੈ ਲਓ ਵੱਡੀ ਜੀ ਆਜਾ ਪੀਜ਼ਾ ਆਜਾ ये कैसी बोतल खड़ी है ना खड़ी होती है ना गिरती है जादू मंत्र आ जाओ ਆਹਾ जादू मंत्र आ जाओ बस नैन्सी बॉस ਓ किਵੇਂ पीजा बेटा किਵੇਂ माला मेरा वो फुल टेस्टी पीजा यार जी ले जाए रहा ना जाए मैं रह गया मेनू का बीबी ਨੂੰ ਆਇਆ ਨਾ ਇਨਸਾਫੀ ਨੈਣ ਸਾਫੀ ਨਹੀਂ ਮੈਨੂੰ ਤਾਂ ਕੱਲ ਦੋ ਵੀਡੀਓ 'ਚ ਕੁਝ ਵੀ ਨਹੀਂ ਮਿਲਿਆ ਇੱਕ ਨਾ ਇਨਸਾਫੀ मुंह नाक कान सारे को सुन दो ओ फुल चिल ਹਾਏ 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 ਮਿਰਚਾ ਹੀ ਫੁੱਲ ਮਿਰਚਾ ਆਹਾ ਹਾਏ ਮਹਾ ਕਦੇ ਆਏ ਜਾਵੇ ਜਾਦੂ ਮੰਤਰ ਠਾ ਇਜ जादू मंत्र आ जाए जादू मंत्र आ जाए ਓ जादू मंत्र आ जाए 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 जादू मंत्र आ जा
ਵਾਈਟ ਲੈ ਅੱਜ ਮੈਨੂੰ ਲੱਗਦਾ ਬਾਈ ਮੈਂ ਵੀ ਢੋਲੋ ਮੰਤਰ ਟੀਚਕ ਮਾਰਨਾ ਹੋਏ ਮੰਤਰ ਆਹਾ ਉੱਪਰ ਬੀਬੀ ਮਾਰ ਕੌਣ ਦੋ ਬੀਬੀ ਵੀ ਲੈ ਗਈ ਬਾਈ ਰਹਿ ਗਿਆ ਮੈਂ ਜਾਣਾ ਤੇਰੀ ਬੋਲ ਮੇਰਾ ਝੋਲੂ ਮੰਤਰ ਟੀਚਕ ਹਾਂ So spicy. ਓਏ ਲੈ ਫਿਰ ਬੋਲੋ ਝੋਲੂ ਮੰਤਰ ਟੀਚਕ ये कौन सा मंत्र है? क्या टिक ओके आज नहीं रे आधा पेट भी कह रहा है मैं खाऊं तेरी रे ਨੈਂਸੀ ਓ ਨੈਂਸੀ ਤੂੰ ਤਾਂ ਚਾਰ ਲੈ ਗਈ ਯਾਰ ਉਹਦਾ ਨਾ ਇੱਕ इतना जी जाए रहा ना जाए हाय, हाय। मैं प्लेट ले ला ਚੱਲ पहले ਚੱਲ ਚੱਲ ਹੁਣ ਤਾਂ ਉਹ ਮੈਨੂੰ ਪਲੇਟ ਲੈ ਲਾ ਮੈਂ ਵੀ ਪਲੇਟ ਤਾਂ ਲੈ ਹੀ ਲਵਾਂ ਕੋਈ ਨਹੀਂ ਖਾਲਾ ਓਏ ਓਏ ਜਾ ਤੂੰ ਮੈਨੂੰ ਦੇ ਦੇ ਤੇ ਤੂੰ ਨਹੀਂ ਖਾ ਜਾਂਦਾ मुझे देगी ये मेरे ਆ ਦੇਖ ਆਹ ਖਾ ਲੋ ਕੀ ਮੱਕੀ ਦੇ ਦਾਣੇ ਇਹ ਕੌਣ ਮਿੱਠੀ ਮੱਕੀ एक ਹੁਣ ਆਈ ਹੋ ਜਾਊਗਾ ਸਾਡੀ ਵਾਰੀ ਨੇ ਆਉ ਇੱਕ ਬਸ ਬੇਟਾ ਬਸ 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 ਜ਼ਿਆਦਾ ਨਹੀਂ ਮਾਰਨੇ ਮੈਂ ਯਾਰ ਹਾਲੇ ਤੱਕ ਪਲੇਟ ਲਿਖ ਰਿਹਾ ਕੱਲੀ ਸੌਸ ਲੱਗੀ ਹੋਈ ਓਏ ਚੱਲ ਬੇ ਆਏ ਹਾਏ ਹਾਏ ਪਲੇਟ ਵਾਲਾ ਆ ਗਿਆ ਭਾਈ ਆਇਓ ਭਾਈ ਖਾਲੀ ਪਲੇਟ ਆ ਜਾ ਭਾਈ ਪੀਜੇ ਆ ਜਾ ਪੀਜੇ ਆ ਜਾ ਕਹੀ ਜਾਂਦੇ ਨੇ ਪੀਜ਼ਾ ਹਾਂ ਖਾਣ ਵਾਲੀ ਆਈਟਮ ਆ ਇਹ ਅੱਛਾ ਪੀਜ਼ਾ ਕਿਵੇਂ कोई समझा नहीं मैं समझ गई ਇਹ ਕਿਹੜਾ ਪਾਣੀ ਆ ਪੀਜ਼ਾ ਪੀਜ਼ਾ ਹੈਗਾ ਨਾ ਖਾਣ ਵਾਲੀ ਆਈਟਮ ਪੀਣ ਵਾਲੀ ਪੀਜ਼ਾ ਦੀ ਪੀਣ ਵਾਲੀ ਦੀ ਖਾਣ ਵਾਲੀ ਹੈ ਫਿਰ ਖਾਣ ਵਾਲੇ ਆਈਟਮ ਨੂੰ ਪੀਜ਼ਾ ਕਿਵੇਂ ਕਹੀ ਜਾਂਦੇ ਹਾਂ। ਹਾਂ ਜਾਦੂ ਮੰਤਰ ਆ ਜੇ बात करो ਖਾਣ ਵਾਲੀ ਆਈਟਮ ਨੂੰ ਪੀਜ਼ਾ ਕਹੀ ਜਾਂਦੇ ਨੇ ਦੇਖ ਲਓ ਉਹ ਕਹਿੰਦੇ ਪਿਛਲੀਆਂ ਚੀਜ਼ਾਂ ਪੈਂਦੀਆਂ ਤਾਂ ਕਰਕੇ ਇਹ ਪੀਜਾ ਹੈ ਪੀਜ਼ਾ ਫਿਰ ਪੀ ਕੇ ਦਿਖਾਓ ਇਹਨੂੰ ਇੱਕ ਓ ਫਿਰ ਪੀ ਕੇ ਦਿਖਾਓ ਇਹਨੂੰ ਕੋਲ ਪਾਣੀ ਪਾਣੀ ਘੋਲ ਕੇ ਪੀ ਸਕਦਾ ਉਹ। ਪੀਜਾ ਓ ਬੀਬੀ ਮਿਲਰ दूसरा ਵਾਓ मैंने भी 2 ले ली ਹਾਏ ਹਾਏ ਮਾਰਤੀ ਬਾਈ ਤੈਨੂੰ ਓਏ ਮਾਰ ਰੋਲਾ ਪਾਈ ਜਾਂਦੀ ਆ ਇੱਕ ਹੋਰ ਬਣਾ ਲਾ ਟਾਵਰ ਆਪਣੇ ਆ ਦੇਖੋ ਜੀ ਹੁਣ ਦੂਜੀ ਵੀ ਆਊ ਅੱਜ ਕਿਸਮਤ ਫੁੱਟੀ ਅੱਜ ਮਾਰੋ ਜਾਦੂ ਮੰਤਰ ਟਿਚਕਾ ਓਏ ਟਿਚਕਾ ਦੀ ਓਏ ਮੈਂ ਖਾਇਆ ਨਹੀਂਗਾ ਆਦਾ ਦੇਖ ਇਹਨਾਂ ਲਵੇ ਤਾਂ ਹੈਗਾ ਏ ਫਿਰ ਵੀ ਆਸ ਕਰੀ ਬੈਠੇ ਨੇ ਜਿਹਦੇ ਲਵੇ ਹੈ ਨਹੀਂ ਉਹ ਦੱਸ ਕੀ और एक मेरे प्लेट में है ਚੱਲ ਬੇਬੇ ਤੇਰੀ ਵਾਰੀ ਆ ਚੱਕ ਦੇ ਖੁਸ਼ਕੀ ਖਾਲੀ ਪੇਟ ਕਰਕੇ ਢਿੱਡ ਦਰਦ ਕਰਨ ਲੱਗ ਗਿਆ ਪਰ ਫਲਿੱਪ ਨਹੀਂ ਆਈ ਜੀ ਲੈ ਜਾਏ ਰਹਾ ਨਾ ਜਾਏ ਇੱਕ ओहो आगे जोश में ਦਾੜੀ ਮਿੱਤਰਾਂ ਦੀ ਓ ਮਾਰੀ ਵਾਲਾ ਜੀ ਲੈ ਜਾਏ ਉਹ ਮਾਂ ਕਹਿੰਦਾ ਨਜ਼ਾਰਾ ਫੁੱਲਾ ਜੂ एक आया था और एक ਉਹ ਨਹੀਂ ਆਇਆ ਨਾ ਰੁੰਡੀ ਬਟੋ ਯਾਰ ਤੁਸੀਂ ਉਹ ਤੁਸੀਂ ਬੈਠੇ ਸੀ ਹੋਰ ਓਏ ਜੀ ਲੈ ਜਾਏ ਇੱਕ ਰਹਾ ਨਾ ਜਾਏ 2 पांच स्लाइड चार मेरे पास भी आई है एक मैंने खा ली एक माधव ने जो उसको साथ खाएंगे ए सेकंड नंबर पे मम्मा है थर्ड पे मैं और सब तो पहला नंबर है मेरा है तक एक नहीं आई लूजर भी उसमें दो बीपी भी लेगी चलो भाई बारी बारी सुना ओ यार मैंने आई नहीं करो ओए कोई तो दुआ करो ओए लॉरी सबको पिज्जा प्यारा है
कोई तो दुआ कर मेरे कोई एक कोई जब मैं फ्री बैठूंगी ना सारे पजल ओए, दुआ कर दी। चलो मैं नहीं ओए ओए यार आज की हो गया की हो गया मैं तब पिज्जा खाना दी भाई वो 6 लगी 6 इधर भी नैन्सी देख बहुत सारे हैं। अब बारी बस खटन गया सी पिज्जा हाय मेरा पिज्जा हाय मेरा पिज्जा हाय मेरा पिज्जा ओए हाय हाय वो ओए खा लिया ना मैंने। फटाफट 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 ओए होए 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 मेरा नैन्सी के पास सेम सेम है। सेम का बात है दो खा लिए। हे नारायण 4 बाइट ले 4 हले एक पिज्जा पूरा पे है हाय की हो गया एक पिज्जे दे मेरा नाम लिख दे यार अच्छा रोटी होगी बेटा इधर रोटी पिटली ओए मारो रे ओए आजा बेटा आजा मुझे लोड़ है ले मेरे खिलाने नो चाचा तो खाली ठीक है। ओ यार मैंने पिज्जा बेटा मुझे पिज्जा नहीं मिला आओ मेरे पिज्जे ओ मेरे पिज्जे पिज्जा दाओ ओ देखो साथ तो चला ऐसा मेरा पिज्जा सेम। भाई वो देखो रह गए थोड़े रह गए ओ यार मैं रह गया आज से माँ बेटी तो मैं फर्स्ट गया टिक्का ओए होए आ गया ओए आ गया टूट गया रिकॉर्ड आ गया ओए आ गया पिज्जा आ गया एक भी नहीं आया इसके पास। हां इसके आया होना आया अबे स्वागत करते ऊपर ओ कोई बात नहीं ओ हाय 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 चलो जी एक दो मैं ऊपर आ गई एट होगी मेरे पास। एक हाँ। दो इधर आ जाओ एक ले ले एक एक ही लेंगे हाँ मेरा तीसरा पिज्जा है वैसे वो देखो अठली गठी 8 ढेर लाया अपना एक ओए होए आज दी विनर नैन्सी ओए एक दो बीबी ओ एक रह गया भाई लास्ट मेरे मेनू दे दियो एक रह गया भाई मैं ही ले एक पीस रह गया एक पीस मैं ही ले लेना हाँ मेरा है मेरा ओ मेरा वे मनु आई मेरी दे दो बारी है पास और गिनो एक मेरा भी है मेरा ओ भाई तो मैं भी कहां क्यों नहीं आ रही भाई तेल वाली करती सारी बोतल चिकनाई आई एक दे दे किनू मिलो भाई नैन्सी ले लो जी लास्ट पीस ते जंग लड़ पई एक वैसे तो जरूरत नहीं है लो जी हुन एक पीस आ ही नहीं रहा किसी ਨੂੰ ਇੱਕ ਲੋ ਜੀ ਸੁਨੇਹਾ ਰਾਜਪੂਤ ਲੈ ਗਿਆ ਸਭ ਤੋਂ ਵੱਧ ਲੈ ਗਈ ਨੈਂਸੀ इधर ਸਭ ਤੋਂ ਵੱਧ ਲੈ ਗਈ ਨੈਂਸੀ ਦੂਜੇ ਨੰਬਰ ਤੇ ਆਪਾਂ ਲੈ ਗਏ ਤੇ ਤੀਜੇ ਨੰਬਰ ਤੇ ਇਹ ਤੇ ਚਲੋ ਜੀ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ पहले नंबर पे मैं आया एक मिला ਇੱਕ ਮਿਲੇ ਪਹਿਲੇ ਨੰਬਰ ਤੇ ਇੱਕ ਵਾਲੇ ਨੂੰ ਚਲੋ ਲਾਈਕ ਇਹਦੇ ਨਾਮ ਦਾ ਜ਼ਰੂਰ ਲਾਈਕ ਕਰ ਦਿਓ ਤੇ ਅਗਲੀ ਵੀਡੀਓ ਮਜ਼ੇਦਾਰ ਲੈ ਕੇ ਫਿਰ ਹਾਜ਼ਰ ਹੋਵਾਂਗੇ ਜਬ ਤੱਕ ਕੇ लिए बाय बाय जय हिंद।